ਖਬਰ ਲੈਂਦੇ ਹਾਂ ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਸਕੂਲੀ ਵਿਦਿਆਰਥੀਆਂ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਜਾਰੀ ਕੀਤੇ ਗਏ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜ਼ਿਲ੍ਹਾ ਟ੍ਰੈਫਿਕ ਇੰਚਾਰਜ ਤਜਿੰਦਰ ਸਿੰਘ, ਮੈਡਮ ਰੁਪਿੰਦਰ, ਆਊਟ ਰੀਚ ਵਰਕਰ ਡੀਸੀ ਆਫਿਸ ਸੰਗਰੂਰ ਅਤੇ ਟ੍ਰੈਫਿਕ ਇੰਚਾਰਜ ਕੇਸਰ ਸਿੰਘ ਵੱਲੋਂ ਪੁਲਿਸ ਦੀਆਂ ਟੀਮਾਂ ਬਣਾ ਕੇ ਪਿੰਡ ਉਪੋਕੀ, ਤੋਲੇਵਾਲ, ਲਾਂਗੜੀਆਂ, ਚੌਂਦਾ ਮੋੜ, ਮੇਨ ਬਾਜ਼ਾਰ ਅੰਮ੍ਰਿਤਸਰ, ਨਾਭਾ ਮਲੇਰਕੋਟਲਾ ਮੇਨ ਰੋਡ 'ਤੇ ਨਾਕੇ ਲਗਾ ਕੇ ਸਕੂਲ ਦੀਆਂ ਬੱਸਾਂ ਦੀ ਸਖਤੀ ਦੇ ਨਾਲ ਚੈਕਿੰਗ ਕੀਤੀ ਗਈ ਆ, ਜਿਨ੍ਹਾਂ ਵਿੱਚੋਂ ਭੁਪਿੰਦਰਾ ਗਲੋਬਲ ਸਕੂਲ, ਸੋਹਰਾਬ ਪਬਲਿਕ ਸਕੂਲ, ਨਨਕਾਣਾ ਸਾਹਿਬ ਪਬਲਿਕ ਸਕੂਲ, ਰਾਮਪੁਰ ਛੀਨਾ ਬਾਬਾ ਗੰਡਾ ਸਿੰਘ ਪਬਲਿਕ ਸਕੂਲ, ਸ਼੍ਰੀ ਗੁਰੂ ਅੰਗਦ ਦੇਵ ਪਬਲਿਕ ਸਕੂਲ ਲਾਂਗੜੀਆਂ ਅਤੇ ASS ਪਬਲਿਕ ਸਕੂਲ ਦੀਆਂ ਬੱਸਾਂ ਵਿੱਚ ਅੱਗ ਬੁਝਾਊ ਯੰਤਰ ਅਤੇ ਫਾਸਟ ਏਡ ਕਿੱਟ, ਬਿਨਾਂ ਕੁਨੈਕਟਰ, ਬਿਨਾਂ ਵਰਦੀ ਡਰਾਈਵਰ, ਗੱਡੀ ਵਿੱਚ ਬੱਚਿਆਂ ਦੀ ਗਿਣਤੀ ਜ਼ਿਆਦਾ ਅਤੇ ਕਾਫ਼ੀ ਬੁਰੀ ਹਾਲਤ ਵਿੱਚ ਗੱਡੀਆਂ ਪਾਈਆਂ ਗਈਆਂ, ਜਿਨ੍ਹਾਂ ਦੇ ਕਰੀਬ 35 ਚਲਾਨ ਵੀ ਕੱਟੇ ਗਏ ਨੇ ਔਰ ਜਿਨ੍ਹਾਂ ਵਿੱਚੋਂ ਅੰਮ੍ਰਿਤਸਰ ਦੇ ਸਕੂਲਾਂ ਦੇ ਸਭ ਤੋਂ ਵੱਧ ਚਲਾਨ ਹੋਏ ਨੇ। ਰੋਡ 'ਤੇ ਪੁਲਿਸ ਦਾ ਨਾਕਾ ਲੱਗਿਆ ਦੇਖ ਕੇ ਭੁਪਿੰਦਰਾ ਗਲੋਬਲ ਸਕੂਲ ਅਤੇ ਸੋਹਰਾਬ ਪਬਲਿਕ ਸਕੂਲ ਦੀਆਂ ਬੱਸਾਂ ਦੇ ਡਰਾਈਵਰਾਂ ਨੇ ਬੱਚਿਆਂ ਨਾਲ ਭਰੀਆਂ ਬੱਸਾਂ ਨੂੰ ਮੋੜ ਕੇ ਵਾਪਸ ਸਕੂਲ ਵਿੱਚ ਲਗਾ ਦਿੱਤਾ ਅਤੇ ਕਈ ਡਰਾਈਵਰਾਂ ਨੇ ਕਿਸਾਨ ਸੇਵਾ ਕੇਂਦਰ ਦੇ ਪੈਟਰੋਲ ਪੰਪ 'ਤੇ ਗੱਡੀਆਂ ਨੂੰ ਖੜਾ ਕੇ ਰੱਖਿਆ ਅਤੇ ਸਕੂਲਾਂ ਵੱਲੋਂ ਗੇਟ ਨੂੰ ਬੰਦ ਕਰਕੇ ਬੱਚਿਆਂ ਨੂੰ ਕਰੀਬ 1.5 ਘੰਟਾ ਸਕੂਲ ਦੇ ਅੰਦਰ ਹੀ ਤਾੜ ਕੇ ਰੱਖਿਆ। ਪਿੰਡ ਦੀਆਂ ਲਿੰਕ ਸੜਕਾਂ ਅਤੇ ਚੋਰ ਰਸਤਿਆਂ 'ਚੋਂ ਗੱਡੀਆਂ ਕੱਢਣ ਦੀ ਕੋਸ਼ਿਸ਼ ਕੀਤੀ ਗਈ। ਕੁਛ ਇੱਕ ਪਬਲਿਕ ਸਕੂਲਾਂ ਦੇ 8ਵੀਂ ਕਲਾਸ ਦੇ ਨਾਬਾਲਗ ਬੱਚਿਆਂ ਕੋਲੋਂ ਬੁਲਟ ਮੋਟਰਸਾਈਕਲ ਵੀ ਮਿਲੇ ਹਨ ਔਰ ਜਿਸ ਨੂੰ ਮੌਕੇ 'ਤੇ ਟ੍ਰੈਫਿਕ ਇੰਚਾਰਜ ਤਜਿੰਦਰ ਸਿੰਘ ਸੰਗਰੂਰ ਨੇ ਦੱਸਿਆ ਹੈ ਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਦਿੱਤੇ ਗਏ ਨਿਰਦੇਸ਼ਾਂ ਦੇ ਮੁਤਾਬਕ ਹੀ ਸਕੂਲ ਦੀਆਂ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਦੱਸਿਆ ਹੈ ਕਿ ਚੈਕਿੰਗ ਦੌਰਾਨ ਪਾਇਆ ਗਿਆ ਹੈ ਕਿ ਸਕੂਲ ਦੀਆਂ ਗੱਡੀਆਂ ਦੇ ਵਿੱਚ ਨਾ ਕੋਈ ਅੱਗ ਬੁਝਾਊ ਯੰਤਰ ਹੈ ਅਤੇ ਨਾ ਹੀ ਕੋਈ ਫਾਸਟ ਏਡ ਕਿੱਟ ਦੇਖਣ ਨੂੰ ਮਿਲੀ ਹੈ। ਹੋਰ ਵੀ ਬਹੁਤ ਸਾਰੀਆਂ ਕਮੀਆਂ ਪਾਈਆਂ ਗਈਆਂ ਨੇ। ਇਸ ਸੰਬੰਧ ਵਿੱਚ ਕੀ ਗੱਲਬਾਤ ਕੀਤੀ ਗਈ ਹੈ, ਆਓ ਸੁਣਦੇ ਹਾਂ। ਜੇ ਸਕੂਲ 'ਚ ਹੋਣੀ ਤੁਹਾਡਾ ਲਾਇਸੈਂਸ, ਡਰਾਈਵਿੰਗ ਲਾਇਸੈਂਸ ਹੈਗਾ? ਹੈ, ਡਰਾਈਵਿੰਗ ਲਾਇਸੈਂਸ ਹੈ ਜੀ। ਤੁਹਾਡਾ ਨਾਲ ਕਨੈਕਟਰ ਹੈਗਾ? ਕਨੈਕਟਰ ਨਹੀਂ ਹੈ ਜੀ। ਲੇਡੀਜ਼ ਕਨੈਕਟਰ ਜੈਂਟਸ ਹੈ ਨੇ? ਨਹੀਂ। ਡੇਲੀ ਹੁੰਦੇ ਨੇ? ਨਹੀਂ ਜੀ। ਰੱਖੀ ਨਹੀਂ ਹਜੇ ਤੱਕ ਤੁਸੀਂ? ਨਹੀਂ, ਅੱਜ ਤੱਕ ਰੱਖੇ ਨਹੀਂ ਜੀ। ਅੱਗ ਬੁਝਾਊ ਯੰਤਰ ਹੈਗਾ? ਅੱਗ ਬੁਝਾਊ ਯੰਤਰ ਹੈ ਜੀ। ਸੀਸੀਟੀਵੀ ਕੈਮਰੇ ਹੈਗੇ? ਸੀਸੀਟੀਵੀ ਕੈਮਰੇ ਹੈਗੇ ਨੇ ਜੀ, ਬਟ ਚੱਲਦੇ ਦੇ ਵਿੱਚ ਹੈਗੇ? ਸਕੂਲ 'ਚ ਹੈਗੇ ਜੀ। ਕਿਹੜੇ ਸਕੂਲ 'ਚ ਤੁਸੀਂ? ਮੈਂ ਸੋਹਰਾਬ ਪਬਲਿਕ ਸਕੂਲ 'ਚ। ਕੀ ਚਾਰਜ ਆ ਤੁਹਾਡੇ ਕੋਲ? ਸੋਹਰਾਬ ਟਰਾਂਸਪੋਰਟ ਚਾਰਜ। ਆ ਜਿਹੜੀ ਤੁਹਾਡੀ ਗੱਡੀ ਫੜੀ ਹੈ ਇਹਦੇ ਵਿੱਚ ਹਾਂਜੀ ਚਲਾਣ ਕਿਉਂ ਹੋਇਆ, ਕਿਸ ਵਜ੍ਹਾ ਕਰਕੇ? ਇੱਕ ਸਰ ਲੇਡੀਜ਼ ਕੰਡਕਟਰ ਨਹੀਂ ਸੀ, ਉਸ ਵਜ੍ਹਾ ਨਾਲ ਹੋਇਆ ਜੀ। ਹੋਰ ਸਰ ਫਸਟ ਐਡ ਕਿੱਟ ਹੈਗੀ ਸੀ? ਗੱਡੀ ਕਿੱਟ ਨਹੀਂ ਸੀ ਸਰ। ਅੱਗ ਬੁਝਾਊ ਯੰਤਰ ਸੀਗਾ? ਨਹੀਂ ਸਰ। ਗੱਡੀ ਦੀ ਹਾਲਤ ਵੀ ਕਾਫੀ ਪੁਰਾਣੀ ਲੱਗ ਰਹੀ ਸੀਗੀ। ਕਿੰਨੇ ਸਾਲ ਲੱਗਦੇ? ਹਾਂਜੀ ਸਰ, ਅੱਜ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੀਆਂ ਹਦਾਇਤਾਂ ਨੂੰ ਪੂਰੇ ਕਰਦੇ ਹੋਏ ਜੋ ਉਹਨਾਂ ਨੇ ਇੰਸਟਰਕਸ਼ਨਾਂ ਦਿੱਤੀਆਂ ਸੀ ਵੀ ਸਕੂਲੀ ਬੱਚਿਆਂ ਦੀਆਂ ਜਿਹੜੀਆਂ ਗੱਡੀਆਂ ਆ ਸਕੂਲਾਂ ਦੇ ਬੱਚਿਆਂ ਲੱਗੀਆਂ ਇਹਦੇ ਸੰਬੰਧ ਵਿੱਚ ਚੈਕਿੰਗ ਕੀਤੀ ਜਾਵੇ ਔਰ ਇਹਨਾਂ ਦੇ ਜੋ ਵੀ ਘਾਟਾਂ ਉਹ ਪੂਰੀਆਂ ਕੀਤੀਆਂ ਜਾਣ, ਉਸਦੇ ਸੰਬੰਧ ਵਿੱਚ ਅੱਜ ਅਸੀਂ ਇੱਥੇ ਨਾਕਾ ਲਗਾ ਕੇ ਤੋਂ ਗੱਡੀਆਂ ਚੈੱਕ ਕਰ ਰਹੇ ਹਾਂ। ਕੋਈ ਘਾਟ ਮਹਿਸੂਸ ਹੋਈ ਨਹੀਂ ਵਿੱਚ? ਲਗਭਗ ਸਾਰੀਆਂ ਗੱਡੀਆਂ ਦੇ ਵਿੱਚ ਘਾਟਾਂ ਮਹਿਸੂਸ ਹੋ ਰਹੀਆਂ ਜੀ, ਕਿਸੇ ਵਿੱਚ ਕੈਮਰੇ ਨਹੀਂ, ਕਿਸੇ ਅਟੈਂਡੈਂਸ ਨਹੀਂ ਆ, ਕਿਸੇ ਦੇ ਵਿੱਚ ਕੋਈ, ਹਰੇਕ ਗੱਡੀ ਦੇ ਵਿੱਚ ਘਾਟ ਆ ਉਹ ਅਸੀਂ ਪੂਰੀਆਂ ਕਰ ਰਹੇ ਹਾਂ। ਜਿਹੜੇ ਬੱਚੇ ਬੁਲਟ ਲਈ ਜਾ ਰਹੇ ਨੇ ਉਹਨੂੰ? ਜਿਹੜੇ ਬੱਚੇ 18 ਸਾਲ ਤੋਂ ਘੱਟ ਆ ਸਕੂਲਾਂ ਵਾਲਿਆਂ ਨੂੰ ਵੀ ਅਸੀਂ ਹਦਾਇਤਾਂ ਕੀਤੀਆਂ
ਵੀ ਉਹ 18 ਸਾਲ ਤੋਂ ਜਿਹੜੇ ਘੱਟ ਆ ਬੱਚੇ ਉਹਨਾਂ ਨੂੰ ਕੋਈ ਵਹੀਕਲ ਨਾ ਇੱਦਾਂ ਦਿੱਤੇ ਜਾਣ, ਪਰ ਉਹਨਾਂ ਦੇ ਪੇਰੈਂਟਸ ਨੂੰ ਇੱਥੇ ਬੁਲਾ ਕੇ ਮੌਕੇ 'ਤੇ ਉਹਨਾਂ ਨੂੰ ਰਿਜਰਵ ਕਰਾ ਕੇ ਵੀ ਇਹਨਾਂ ਤੋਂ ਅੱਗੇ ਤੋਂ ਬੁੱਢ ਮੋਟਰਸਾਈਕਲ ਵਗੈਰਾ ਜਾਂ ਕੋਈ ਵਹੀਕਲ ਇਹਨਾਂ ਦੀ ਉਮਰ 18 ਸਾਲ ਤੋਂ ਘੱਟ ਆ ਉਹਨਾਂ ਨੂੰ ਨਾ ਦਿੱਤੇ ਜਾਣ, ਤਾਂ ਜੋ ਕਿ ਬੱਚਿਆਂ ਨੂੰ ਅਜਾਈ ਜਾਣਾ ਨਾ ਜਾ ਸਕੇ। ਕਿੰਨੇ ਕੁ ਚਲਾਣ ਕੱਟਦੇ ਆ? ਅਸੀਂ ਕੱਲ੍ਹ 62 ਚਲਾਣ ਕੀਤੇ ਸੀ ਜੀ, ਅੱਜ ਅਸੀਂ ਤਕਰੀਬਨ 35 ਦੇ ਚਲਾਣ ਅਸੀਂ ਅੱਜ ਕਰ ਚੁੱਕੇ ਹਾਂ। ਕਿਹੜੇ ਕਿਹੜੇ ਸਕੂਲਾਂ ਦੇ? ਕਾਫੀ ਸਕੂਲ ਆ ਜੀ, ਅੰਮ੍ਰਿਤਗੜ੍ਹ ਹਲਕੇ ਦੇ ਵਿੱਚੋਂ ਅੱਜ ਕਾਫੀ ਸਕੂਲਾਂ ਦੇ ਅਸੀਂ ਚਲਾਣ ਕੀਤੇ ਆ, ਅਤੇ ਜਿਸ ਦੇ ਸੰਬੰਧ ਵਿੱਚ ਜਿਹੜੀ ਰਿਪੋਰਟ ਹੈ ਅਸੀਂ ਸ਼ਾਮ ਨੂੰ ਕਲੀਅਰ ਆਫ ਕਰ ਦਾਂਗੇ। ਇਹ ਮੂਵਮੈਂਟ ਕੁਛ ਦਿਨਾਂ ਲਈ ਹੈ ਜਾਂ ਇਸ ਤਰ੍ਹਾਂ ਹੀ ਚੱਲਦੀ ਰਹੂ? ਇਹ ਮੂਵਮੈਂਟ ਚੱਲਦੀ ਇਸੇ ਤਰ੍ਹਾਂ ਚੱਲਦੀ ਰਹੂਗੀ ਜਦੋਂ ਤੱਕ ਮਾਨਯੋਗ ਹਾਈਕੋਰਟ ਦੀਆਂ ਹਦਾਇਤਾਂ ਦਾ ਪਾਲਣ ਇਹ ਲੋਕ ਨਹੀਂ ਕਰਦੇ। ਸਰ ਬੱਸਾਂ ਚੈਕਿੰਗ ਕੀਤੀਆਂ ਗਈਆਂ, ਜੋ ਵੀ ਇਸ ਦੇ ਵਿੱਚ ਚੀਜ਼ਾਂ ਨੇ ਮਤਲਬ ਉਹ ਨਹੀਂ ਪਾਈਆਂ ਗਈਆਂ, ਜਿਵੇਂ ਲੇਡੀ ਕੰਡਕਟਰ ਹੋ ਗਏ, ਫਸਟ ਏਡ ਬਾਕਸ ਵੀ ਹੋ ਗਏ, ਕਿਸੇ ਵਿੱਚ ਫਾਇਰ ਬੁਝਾਉਣ ਵਾਲਾ ਉਹ ਵੀ ਨਹੀਂ ਹੈਗਾ। ਹਾਂਜੀ ਹਾਂਜੀ, ਬੱਚੇ ਮਤਲਬ ਹੱਦ ਤੋਂ ਵੱਧ ਬਿਠਾਏ ਜਾ ਰਹੇ ਆ ਬੱਸਾਂ ਵਿੱਚ। ਹਾਂਜੀ ਹਾਂਜੀ ਹਾਂਜੀ, ਅਤੇ ਕਈ ਬੱਚਿਆਂ ਨੂੰ ਪੁੱਛਿਆ ਵੀ ਗਿਆ ਤੁਸੀਂ ਮਤਲਬ ਠੀਕ ਬੈਠ ਕੇ ਆ ਰਹੇ ਹੋ ਜਾਂ ਨਹੀਂ, ਅਤੇ ਉਹਨਾਂ ਨੇ ਦੱਸਿਆ ਮੈਮ ਸਾਨੂੰ ਪ੍ਰੋਬਲਮਸ ਆ ਰਹੀਆਂ ਨੇ। ਹਾਂਜੀ, ਖੁਦ ਬੱਚਿਆਂ ਨੇ ਵੀ ਦੱਸਿਆ। ਸਰ ਉਹਨਾਂ 'ਤੇ ਕਾਰਵਾਈ ਜਾਰੀ ਹੈ ਜੀ। ਸਰ ਜਿਵੇਂ ਸਾਡੇ ਨਾਲ ਪੂਰੀ ਟੀਮ ਆਈ ਹੋਈ ਹੈ। ਹਾਂਜੀ ਹਾਂਜੀ ਹਾਂਜੀ, ਜਿਵੇਂ ਚਲਾਣ ਵੀ ਕੱਟੇ ਜਾ ਰਹੇ ਆ, ਜੋ ਜੋ ਚੀਜ਼ ਦਾ ਮਤਲਬ ਚਲਾਣ ਹੈ ਸਰਕਾਰ ਵੱਲੋਂ ਉਹ ਕੱਟਿਆ ਜਾ ਰਿਹਾ। ਇਹ ਹਾਦਸੇ ਤੋਂ ਬਾਅਦ ਹੀ ਕਿਉਂ ਕਦਮ ਹੋਇਆ? ਪਹਿਲਾਂ ਕਿਉਂ ਨਹੀਂ ਸੀ? ਹਾਂਜੀ, ਇਹ ਹਾਦਸੇ ਤੋਂ ਬਾਅਦ, ਲੌਂਗੋਵਾਲ ਹਾਦਸੇ ਤੋਂ ਬਾਅਦ ਸ਼ੁਰੂ ਹੋਈ ਹੈ ਮੂਵਮੈਂਟ, ਇਸ ਤੋਂ ਪਹਿਲਾਂ ਕਿਉਂ ਨਹੀਂ ਹੋਈ? ਸਰ ਹੁੰਦੀਆਂ ਨੇ ਜੀ, ਹੁੰਦੀਆਂ ਨੇ ਸਰ, ਹੁੰਦੀਆਂ ਨੇ। ਕੀ ਕੀਤਾ ਜਾਂਦਾ ਜੀ? ਕੀ ਚਲਾਣ ਨਾਲ ਹੀ ਸਰ ਜੂ ਇਹਨਾਂ ਦਾ? ਕਿਵੇਂ ਜੀ? ਮੈਂ ਜਿਹੜੀਆਂ ਗਲਤੀਆਂ ਨੇ ਇਹਨਾਂ ਨੂੰ ਚਲਾਣ ਨਾਲ ਹੀ ਪੂਰੇ ਹੋ ਜਾਣਗੇ ਜਾਂ ਕੋਈ ਕਾਰਵਾਈ ਹੋਰ ਵੀ ਹੋ? ਸਰ ਜਿਵੇਂ ਹੁਣ ਦੇਖੋ, ਸਪੋਜ਼ ਕਰੋ ਅਸੀਂ ਵੀ ਖੜ੍ਹੇ ਹਾਂ ਬੱਸਾਂ ਦੀ ਚੈਕਿੰਗ, ਪਹਿਲਾਂ ਹੀ ਸਾਡੇ ਚੈਕਿੰਗ ਤੋਂ ਪਹਿਲਾਂ ਹੀ ਕਈ ਫੋਨ ਕੀਤੇ ਜਾਂਦੇ ਨੇ ਵੀ ਉੱਥੇ ਆਹ ਟੀਮ ਲੱਗੀ ਹੈ ਜੀ, ਉੱਥੇ ਆਹ ਖੜ੍ਹੇ ਨੇ, ਉੱਥੇ ਐਵੇਂ ਮੁਲਾਜ਼ਮ ਖੜ੍ਹੇ ਨੇ। ਤਾਂ ਸਰ ਬੱਸਾਂ ਬਾਹਰ ਦੀ ਪਿੰਡਾਂ ਦੇ ਵਿੱਚੋਂ ਦੀ ਹੋ ਕੇ ਵੀ ਲੰਘ ਜਾਂਦੀਆਂ ਨੇ। ਕੀ ਇਹਨਾਂ ਦੀ ਮੈਨੇਜਮੈਂਟ ਦੇ ਖਿਲਾਫ਼ ਕੋਈ ਕਾਰਵਾਈ ਹੋ? ਸਰ ਹਾਂਜੀ, ਇਹਨਾਂ ਦੀ ਮਾਨਤਾ ਰੱਦ ਹੋਣ ਸਰ ਹੋ ਸਕਦੀ ਹੈ? ਹੋ ਸਕਦੀ ਹੈ ਸਰ, ਹੋ ਸਕਦੀ ਹੈ, ਹੋ ਸਕਦੀ ਹੈ। ਹਾਂਜੀ, ਤੁਸੀਂ ਡੀਸੀ ਸਾਹਿਬ ਨੂੰ ਲਿਖੋਗੇ ਇਸ ਸੰਬੰਧ 'ਚ? ਸਰ ਹਾਂਜੀ। ਕਿਹੜੀ ਜਗ੍ਹਾ ਤੋਂ ਆਉਂਦੇ ਤੁਸੀਂ? ਮਲੇਰਕੋਟਲਾ। ਇਹਨਾਂ ਨੇ ਮੰਮੀ ਡੈਡੀ ਨੂੰ ਲੈ ਕੇ ਦਿੱਤਾ? ਨਹੀਂ, ਘਰ ਖੜ੍ਹਾ ਹੁੰਦਾ, ਘਰ ਖੜ੍ਹਾ ਹੁੰਦਾ। ਤੁਹਾਨੂੰ ਅਲਾਊਡ ਕਰਿਆ? ਪੇਰੈਂਟਸ ਨੇ ਵੀ ਬੁਲਟ ਲੈ ਕੇ ਜਾਇਆ? ਨਹੀਂ, ਅੱਜ ਬੱਸ ਲੰਘ ਗਈ ਸੀ ਤਾਂ ਇਸ ਕਰਕੇ ਬੁਲਟ ਲੈ ਗਏ। ਕਿੰਨੇ ਸਾਲ ਦੀ ਹੈ ਜਗ੍ਹਾ ਦੀ? ਮੇਰੀ 17 ਸਾਲ। ਅੰਮ੍ਰਿਤਗੜ੍ਹ ਤੋਂ ਗੁਰਮੀਤ ਮਨਵੀ ਦੀ ਰਿਪੋਰਟ। ਮੈਂ ਆਪਣੇ ਇਹ ਮੋਢਿਆਂ ਅਤੇ ਗੋਡਿਆਂ ਤੋਂ ਬਹੁਤ ਦੁਖੀ ਸੀ। ਮੇਰੇ ਲਈ ਤਾਂ ਤੁਰਨਾ ਫਿਰਨਾ ਵੀ ਇੰਨਾ ਔਖਾ ਹੋਇਆ ਸੀ, ਮੈਂ ਦੱਸ ਵੀ ਨਹੀਂ ਸਕਦਾ। ਪਰ ਜਦ ਤੋਂ ਮੈਨੂੰ ਫਿਰ ਰਿਲੀਫ ਮਿਲਿਆ, 2.5-3 ਮਹੀਨੇ ਇਸਤੇਮਾਲ ਕਰਨ ਤੋਂ ਬਾਅਦ ਗੋਡੇ ਵੀ ਓਕੇ, ਮੋਢੇ ਵੀ ਓਕੇ। ਜੇ ਤੁਸੀਂ ਵੀ ਕਿਸੇ ਇਸ ਤਰ੍ਹਾਂ ਦੀ ਬਿਮਾਰੀ ਤੋਂ ਪਰੇਸ਼ਾਨ ਹੋ ਤਾਂ ਬੇਝਿਜਕ ਹੋ ਕੇ ਇਸ ਨੂੰ ਇਸਤੇਮਾਲ ਕਰੋ। ਸਿਰਫ 2.5-3 ਮਹੀਨੇ ਇਹ 125 ਬਿਮਾਰੀਆਂ ਤੱਕ ਦਾ ਇਲਾਜ ਕਰ ਸਕਦਾ ਹੈ। ਫਿਰ ਰਿਲੀਫ ਹਮੇਸ਼ਾ ਯਾਦ ਰੱਖੋ। ਬਸ ਕੁਛ ਦਿਨਾਂ ਤੋਂ ਮੈਨੂੰ ਬਾਲਾਂ ਦੀ ਬੜੀ ਸਮੱਸਿਆ ਸੀ, ਮੇਰੇ ਬਾਲ ਝੜਨੇ ਸ਼ੁਰੂ ਹੋ ਗਏ ਸੀ। ਮੈਨੂੰ ਮੇਰੇ ਦੋਸਤ ਨੇ ਓਇਲ ਫੀ ਰਿਲੀਫ ਵਾਲੇ ਦੱਸਿਆ। ਮੈਂ ਇਹ ਤੇਲ 3 ਮਹੀਨੇ ਲਾਉਣਾ ਆਪਣੇ ਸਿਰ 'ਤੇ ਅਪਲਾਈ ਕੀਤਾ। ਇਹ ਬਿਲਕੁਲ ਆਯੁਰਵੈਦਿਕ ਤੇਲ ਹੈ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈ, ਅਤੇ ਮੇਰੇ ਬਾਲ ਜਿਹੜੇ ਗੰਜਪਣ ਪੈਣਾ ਸ਼ੁਰੂ ਹੋ ਗਿਆ ਸੀ ਉਹ ਦੁਬਾਰਾ ਆਉਣ ਲੱਗ ਗਏ, ਅਤੇ ਮੈਨੂੰ ਤਾਂ ਬੜਾ ਫਾਇਦਾ ਦਿੱਤਾ ਇਸ ਨੇ। ਜੇ ਤੁਹਾਨੂੰ ਵੀ ਕਿਸੇ ਇਸ ਤਰ੍ਹਾਂ ਦੀ ਪ੍ਰੋਬਲਮ ਦਾ ਤੁਸੀਂ ਸਾਹਮਣਾ ਕਰ ਰਹੇ ਹੋ
ਤਾਂ ਇਹ ਤੇਲ ਲਾਉਣਾ ਨਾ ਭੁੱਲੋ। ਕਿਤੇ ਨਾ ਕਿਤੇ ਅਸੀਂ ਆਪਣੇ ਬਾਲਾਂ ਕਰਕੇ ਸ਼ਰਮ ਫੀਲ ਕਰਦੇ ਹਾਂ, ਕਿਤੇ ਸੁਸਾਇਟੀ 'ਚ ਬੈਠੇ ਕਿ ਕੋਈ ਮਜ਼ਾਕ ਨਾ ਕਰ ਰਿਹਾ ਹੋਵੇ, ਪਰ ਥੈਂਕਸ ਟੂ ਫ੍ਰੀ ਲੀਫ ਜਿਹਨੇ ਮੇਰਾ ਇਹ ਕੋਨਫੀਡੈਂਸ ਬਿਲਡ ਕੀਤਾ, ਜਿਹਦੇ ਲਗਾਉਣ ਨਾਲ ਮੈਂ ਮਾਰਕੀਟ 'ਚ ਹੁਣ ਬੜਾ ਹੀ ਕੋਨਫੀਡੈਂਟ ਹਾਂ, ਔਰ ਇਹਦੇ ਨਾਲ ਮੈਨੂੰ ਬੜਾ ਫਾਇਦਾ ਹੋਇਆ। ਅਤੇ ਮੈਨੂੰ ਸਰਵਾਈਕਲ ਦੀ ਵੀ ਦਿੱਕਤ ਸੀ ਅਤੇ ਉਹਦੇ ਨਾਲ ਵੀ ਮੈਨੂੰ ਬੜਾ ਰਿਲੀਫ ਮਿਲਿਆ। ਇਹ ਯੂਜ਼ ਕਰੋ ਅਤੇ ਮੈਂ ਪ੍ਰੈਕਟੀਕਲ ਯੂਜ਼ ਕਰ ਰਿਹਾ।